ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲੇ गुरु की संगत में आ करके कोटी बुद्धि का नाश होता है ते गुरमत का प्रकाश होता है। इतने आके ही सानू पता लगता है केड़े रुकण हैं जेड़े असी जागणे हैं, केड़े गुण हैं जेड़े असी ग्रहण करने हैं। फरीदा जिनी कमी नाने गुण ते कमरे विसार, मत शर्मिंदा फेरी साईं दे दरबार। गुरु की संगत में बैठे जिन्हें पास आते हैं सिमरन करते हुए, गुरबाणी का जितनेम करते हुए जिन्हें पास आते हैं वो सफल हैं। बाकी जिन्हें पास हैं बिन सिमरन दिन रहन जत्था बिहाए, मेज बिना जो खेती जाए, गोविंद भजन बिन दृत्य सब काम, ज्यों किरपन के निराश दान। तब सिंह जी सानू सारे ही गिनती मिनती का समा मिलया है। नन ढाले सब दिन सुरसास न कदन कदन संसार, जीवन दौरे भरम मोह नानक ते उगवार। ओ सुरास साडे सफल होंदे हन जेड़े असी गुरु साहिब जी के पवित्र चरणों में बैठ के गुरु की बाणी की कथा कीर्तन नितनेम सिमरन गुजारते हैं। भागण वाले जीव हैं जिन्होंने शुभ समा प्राप्त होया है। सतगुरु जी के पवित्र दरबार में मन करके हाजरी लगती है। जिन्हों गुरु प्यारा ने सत दिन सतगुरु जी की इस पावन हजूरी अंदर मन करके हाजरियां भरिया हैं, उन्हों का यह समा समा सफल होया है। उन्होंने लाहे प्राप्त हुए हैं। अकाल पुरख अंतरयामी ने सानू लाहा लैन वास्ते भेजा है सारियां नूं। प्राणी आया लाहा लैन, लगा कि फकड़े सब मुकदी चली रहन। लाहा की है गुरु की सेवा अते सिमरन रूपी सच्चा धन साडी जीव आत्मा दे नाल जाना है। परलोक विच बाकी होर शरीर तो लैके जिन्हें पदार्थ हैं धन दौलत महल वाड़ियां पुत्र धियां आदिक सारे इतने ही रह जाने हैं जिसे शरीर ने रह जाना है। केवल साडी जीव आत्मा दे नाल सेवा ते सिमरन रूपी सच्चा धन जाना है। जिन्हें मार्ग ते गणे जाए ना कोसा, मन हर का नाम मुहा संतोषा। इसे करके ही सतगुरु जी ने फरमान किया है, अब कहा तेरे पिता मन काम मेरे साध संगत पाए केवल नाम। आप असी सारे भागा वाले हाँ जिन्होंने शुभ समा प्राप्त होया है। वो गुरमुख प्यारे भंता के योग हैं जिन्होंने गुरु की सिक्खी धारण की है। जिस प्राणी को सतगुरु जी ने ਇਸ ਲੋਕ ਵਿੱਚ ਅਤੇ ਗਾਹਾਂ ਪ੍ਰਲੋਕ ਵਿੱਚ ਸਭ ਖੰਡ ਅੰਦਰ ਆਪਣੇ ਚਰਣਾਂ ਵਿੱਚ ਰੱਖਣਾ ਹੋਵੇ, ਉਸ ਪ੍ਰਾਣੀ ਨੂੰ ਉਸ ਜੀਵ ਨੂੰ ਸਤਿ ਸੱਚੇ ਪਾਤਸ਼ਾਹ ਦੀ ਸਿੱਖੀ ਸਿੱਧਰੀ ਬਖਸ਼ ਕਰਦੇ ਹਨ। ਉਸ ਪ੍ਰਾਣੀ ਨੂੰ ਗੁਰੂ ਨਕੀਧਰ ਪਾਤਸ਼ਾਹ ਜੀ ਦੇ ਖੰਡੇ ਵਾਟੇ ਦੇ ਅੰਮ੍ਰਿਤ ਦੀ ਦਾਤ ਮਿਲਦੀ ਹੈ। ਨਹੀਂ ਤਾਂ ਕਿਸੇ ਨੂੰ ਦੁੱਧ, ਕਿਸੇ ਨੂੰ ਪੁੱਤ, ਕਿਸੇ ਨੂੰ ਜ਼ਮੀਨ, ਕਿਸੇ ਨੂੰ ਰੁਪਈਏ ਬਹੁਤੇ ਦੇ ਕੇ ਉਹਦੇ ਵਿੱਚ ਹੀ ਲਾ ਛੱਡਦੇ ਹਨ। ਅੰਮ੍ਰਿਤਧਾਰੀ ਗੁਰਸਿੱਖ ਵਾਸਤੇ ਸਤਿਗੁਰੂ ਜੀ ਦਾ ਹੁਕਮ ਹੈ, ਗੁਰਸਿੱਖ ਹੈ ਸੁਣੋ ਮੇਰੇ ਵੀਰ, ਪ੍ਰਭਾਤੇ ਕਰ ਉਸ ਨਿਤੀ ਵਾਹਿਗੁਰੂ ਗੁਰਮੰਤਰ ਸੋ ਜਾਪ, ਕਰ ਇਸ਼ਨਾਨ ਪੜ੍ਹੇ ਜਪ ਜਾਪ, ਸੰਧਿਆ ਸਮੇਂ ਸੁਣੇ ਰਹਿ ਰਾਸ, ਕੀਰਤਨ ਕਥਾ ਸੁਣੇ ਹਰਦਾਸ, ਇਸਮੈ ਨੇ ਜੋ ਇਸ ਕਰਾਏ ਸੋ ਸਿੱਖ ਅਮਰਪੁਰੀ ਨਾ ਜਾਏ। ਗੁਰੂ ਖਾਲਸਾ ਜੀ ਬਾਣੀ ਬਾਣਾ ਪੰਥ ਪਛਾਣੋ, ਸਿੱਖ ਗੁਰੂ ਦਾ ਪੰਛੀ ਮਾਨੋ। ਜਿਨ੍ਹਾਂ ਨੇ ਅਜੇ ਤੱਕ
गुरु गंभीर पातशाह जी के खंडे बाटे का अमृत पान नहीं किया, गुरु वाले नहीं बने, उन्होंने भी अपने मन बना के गुरु गंभीर पातशाह जी के खंडे बटे का अमृत पान करके गुरु दिन खुशियां प्राप्त करनिया चाहिए। जो असि गुरु की सिक्खी धारण करके सेवा से सिमरन करके दरगाह जाने सतगुरु सच्चे पातशाह जी के दरबार सा मुंह पुजला होगा, सतगुरु सच्चे पातशाह जी सानू अपने चरणों में थान देंगे। जिनी नाम त्यारा गए सतकार नानक के मुंह पुजले पेटी सिक्खी नाल इन्होंने शब्दों दास सिमां का दास है। ਹਾਜ਼ਰੀ ਪ੍ਰਵਾਨ ਕਰਨੀ ਭੁੱਲਾਂ ਮਾਫ਼ ਕਰਨਾ। ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਸੋਰਠ ਮਹੱਲਾ ਪੰਜਵਾਂ ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ ਸਤਿਗੁਰੂ ਗ੍ਰੰਥ ਨਿਵਾਸ ਭਗਤ ਪਾਵਨ ਭਗਤ ਕ੍ਰਿਸ਼ਨ ਕਿਰਪਾ ਦੇ ਕਦਮੇ ਧਵਰ ਧਵਰ ਛੱਤਰ ਮਾਲਕ ਸਰਾ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਹਿਬ ਸੰਤ ਜੀ ਸਤਿਗੁਰੂ ਜੀ ਪਵਿੱਤਰ ਬੋਧ ਵਿੱਚ ਬੈਠ ਕੇ ਆਪ ਜੀ ਨੇ ਬੜਾ ਭਾਰੀ ਅਨੰਦ ਪ੍ਰਾਪਤ ਕੀਤਾ ਹੈ। ਜੋ ਸੱਤ ਅੱਠ ਤੋਂ ਲੈ ਕੇ ਸੰਤ ਬਾਬਾ ਹਰਨਾਮ ਸਿੰਘ ਜੀ ਦੇ ਉਦਮ ਦਾ ਸਦਕ ਹੋ ਕੇ ਕਮਾਉਂਦਿਆਂ ਸੁਖ ਪਹੁੰਚ ਆਇਆਂ ਤੋਂ ਪ੍ਰਭੂ ਮਿਲ ਨਾਨਕ ਉਤਰੇ ਚਿੰਤ ਸਾਰੀਆਂ ਚਿੰਤਾ ਨੂੰ ਦੂਰ ਕਰਨ ਵਾਲੇ ਪਵਿੱਤਰ ਗੁਰਬਾਣੀ ਧੁਰ ਕੀ ਬਾਣੀ ਆਏ ਤਿੰਨ ਸਗਲੀ ਚਿੰਤ ਮਿਟਾਏ ਸਮੂਹ ਚਿੰਤਾ ਦੇ ਨਾਸ਼ ਕਰ ਦੇਣ ਵਾਲੀ ਚਿੰਤਾ ਕਿਸ ਨੂੰ ਕਹਿੰਦੇ ਹਨ। ਆਉਣ ਵਾਲੇ ਸਮੇਂ ਦੀ ਭੈੜੀ ਹਾਲਤ ਨੂੰ ਤੱਕ ਕੇ ਮਨ ਫਿਕਰ ਵਿੱਚ ਰਹਿਣਾ ਸੋ ਉਸ ਦਾ ਨਾਂ ਚਿੰਤਾ ਹੈ। ਭਿਆਨਕ ਸਮੇਂ ਨੂੰ ਸਹਾਰ ਨਾ ਸਕਣਾ, ਮਨ ਦੀ ਵਿਹਵਲਤਾ ਹੋ ਜਾਣੀ, ਘਬਰਾਹਟ ਪੈਦਾ ਹੋ ਜਾਣੀ, ਉਸਦਾ ਨਾਮ ਚਿੰਤਾ ਹੈ। ਪਰ ਸਤਿਗੁਰੂ ਜੀ ਦੇ ਅੰਮ੍ਰਿਤਮਈ ਧੁਰ ਕੀ ਬਾਣੀ ਇੱਕ ਐਸੀ ਵਸਤੂ ਹੈ ਜੋ ਸਮੂਹ ਰੋਗਾਂ ਨੂੰ ਮੇਟ ਦੇਣ ਵਾਲੀ, ਸਾਰੀਆਂ ਚਿੰਤਾ ਨੂੰ ਦੂਰ ਕਰ ਦੇਣ ਵਾਲੀ, ਇਸ ਦੇ ਜਪਾਉਣ ਦਾ ਅਤੇ ਜਪਣ ਦਾ ਜੋ ਉਦਮ ਬਾਬਾ ਜੀ ਨੇ ਕਾਫੀ ਸਾਲਾਂ ਤੋਂ ਲੈ ਕੇ ਪ੍ਰਾਰੰਭ ਕੀਤਾ ਹੋਇਆ ਹੈ। ਆਹਰ ਸਭ ਕਰਦਾ ਫਿਰਾ ਹੈ, ਆਹਰ ਇੱਕ ਨਾ ਹੋਵੇ, ਨਾਨਕ ਜਿੱਤ ਆਹਰ ਉਧਰਾ ਵਿਰਲਾ ਬੂਝਾ ਕੋਏ, ਹੈਂ ਵਿਰਲੇ ਨਾ ਹੀ ਘਣੇ। ਕੋਈ ਕੋਈ ਬੁਝਦਾ ਹੈ ਵਿਰਲੇ ਵਿਰਲੇ ਸਿਆਣ ਬਹੁਤੇ ਨਹੀਂ, ਜਿਹੜਾ ਐਸੇ ਉਦਮ ਨੂੰ ਕਰਨ ਵਿੱਚ ਸੌ ਸਾਲ ਤਾਂ ਹੋਵੇ। ਸੋ ਸਤਿਗੁਰੂ ਨੇ ਕਿਰਪਾ ਕੀਤੀ ਹੈ, ਆਪਣੇ ਪਿਆਰੇ ਨੂੰ ਪ੍ਰੇਰ ਕੇ ਇਹ ਸੇਵਾ ਲਈ ਹੈ। ਨਾਮ ਅਭਿਆਸ ਕਮਾਈ ਕਮਾਈ ਕੋਈ ਨੌਕਰੀ ਦੀ ਕਰਦਾ, ਕੋਈ ਚਾਕਰੀ ਦੀ ਕਰਦਾ, ਕੋਈ ਖੇਤੀ ਦੀ ਕਰਦਾ ਹੈ, ਕੋਈ ਦੁਕਾਨ ਦੀ ਕਮਾਈ ਕਰਦਾ, ਪਰ ਨਾਮ ਦੇ ਅਭਿਆਸ ਕਰਨ ਦੀ ਜਿਹੜੀ ਕਮਾਈ ਹੈ ਉਹ ਕਿਸੇ ਵਿਰਲੇ ਵਿਰਲੇ ਦੇ ਹਿੱਸੇ ਵਿੱਚ ਆਈ ਹੈ, ਹਰ ਇੱਕ ਦੀ ਨਹੀਂ। ਕਿਉਂਕਿ ਜਿੱਥੇ ਸੱਚ ਦਾ ਵਰਤਾਓ ਹੋਵੇ ਉੱਥੇ ਝੂਠੇ ਆਦਮੀ ਦਾ ਮਨ ਨਹੀਂ ਲੱਗਦਾ ਗਾ, ਉਹ ਥੋੜ੍ਹਾ ਚਿਰ ਬੈਠ ਕੇ ਚਲਿਆ ਜਾਂਦਾ, ਉਹ ਪ੍ਰਾਣ ਹੋ ਜਾਂਦਾ ਹੈ। ਉੱਥੇ ਸੱਚ ਵਰਤਦਾ ਊੜਿਆਰਾ ਚਿੱਤ ਉਦਾਸ, ਜਿਹੜੇ ਝੂਠੇ ਆਦਮੀ ਹੈ ਉਹਨਾਂ ਦਾ ਮਨ ਉਪਰਾਮ ਹੋ ਜਾਂਦਾ ਸੰਗਤ ਵਿੱਚ ਬਹੁਤ।